सब्सक्राइब करो चढ़दिकला टाइम टीवी नू ते लेटेस्ट अपडेट पाउन लई प्रेस करो बेल आइकन। गौड़ी छंत महला पहला सुन नाहा प्रभु जियो एक लड़ी बन माहे क्यों ती रहगी नाहा बिना प्रभवे परवाहे तन नाह बाजो रह न सके बिखम रहन कनेरिया ना नींद आवे प्रेम भावे सुन बेनंती मेरिया बाजों प्यारे कोए न सारे एक लड़ी कुरलाए नानक साधन मिले मिलाई बिन प्रीतम दुख पाए फिर छोड़ड़ी जियो कमन मिलावे रस प्रेम मिली जियो शब्द सुहावे शब्दे सुहावे तां पत पावे दीपक देहे उजारे सुन सखी सहेली साच सुहेली साचे के गुण सारे सतगुर मिली तां पिर रावी बिदसी अमृत बाणी नानक साधन तां पिर रावे जां तिसके मन पाणी माया मोहनी निघरिया जियो कूड़ मुठी कूड़ियारे क्यों खूले गल जे बढ़िया जियो बिन गुर अत प्यारे हर प्रीत प्यारे शब्द विचारे तिस ही का सो होवे पुन दान अनेक नावन क्यों अंतर मलत होवे नाम बिना गत कोई न पावे हठ निग्रह बेबाणे नानक सच कर शब्द संजापे दुविधा महल के जाने तेरा नाम सच्चा जियो शब्द सच्चा विचारो तेरा महल सच्चा जियो नाम सच्चा व्यापारो नाम का व्यापार मीठा भगत लाहा अन दिनो तिस बाज वखर कोई न सूझे नाम ले वो खिन खिनो परख लेखा नजर सच करम पूरे पाया नानक नाम महारस मीठा गुरपुरे सच पाया वाहिगुरु जी का खालसा वाहिगुरु जी की फतह। गौड़ी छंत महला पहला राग गौड़ी है बाणी दा सिरलेख छंत है जिड़ा आम तौर ते व्याह शादियां विच छंत गाए जांदे ने। महला पहला पहले पातशाह श्री गुरु नानक देव जी दे मुखारबिंद तो उच्चारण कीता होया। किस तरह गुरु नानक देव पातशाह जी एक जग्यासु जीव स्त्री दी उस परम महान परमेश्वर पति तो बिना इस संसार जंगल विच इकली दी दशा नू बयान कर दें और उस जग्यासु जीव स्त्री वालों परमात्मा दे चरणों में जो अरदास कीती जांदी है उदा नक्शा खिंच के समझाते सुन नाहा प्रभु जियो सुन दे नाने नू सहरी है सुनना करो हे मेरे प्रभु प्यारे खसम पति जियो सुनो एक लड़ी बन माहे इस संसार रूपी जंगल दे अंदर मैं इकली बड़े ध्यान विच रखना जिस
ਇਸਤਰੀ ਦਾ ਪਤੀ ਨਾਲ ਹੋਵੇ ਉਹ ਕਿਧਰੇ ਵੀ ਵਿਚਰ ਸਕਦੀ, ਉਹਨੂੰ ਆਪਣੇ ਜੀਵਨ ਸਾਥੀ ਦੇ ਨਾਲ ਕਿਸੇ ਤਰ੍ਹਾਂ ਦਾ ਡਰ ਪੈ ਨਹੀਂ ਹੁੰਦਾ। ਪਰ ਜੇ ਉਹੀ ਇਸਤਰੀ ਇਕੱਲੀ ਹੋਵੇ ਫਿਰ ਉਹਦੀ ਦਸ਼ਾ ਕੀ ਹੈ? ਤੋ ਇਸ ਪੰਗਤੀ ਵਿੱਚ ਹੀ ਮਹਾਰਾਜ ਨੇ ਇਸ਼ਾਰਾ ਕੀਤਾ, ਸੁਣ ਨਾਹਾ ਪ੍ਰਭੂ ਜੀਓ ਏਕ ਲੜੀ ਬਨ ਮਾਹੇ, ਕਿਉਂ ਧੀ ਰਹਿ ਗਈ ਨਾਹਾ ਬਿਨਾ ਪ੍ਰਭਵੇ ਪਰਵਾਹੇ। ਉਹ ਪ੍ਰਭੂ ਜੋ ਬੇਪਰਵਾਹ ਹੈ ਉਸ ਤੋਂ ਵਿਛੜ ਕੇ ਇਹ ਜੀਵ ਇਸਤਰੀ ਕਲੀ ਕਿਵੇਂ ਧੀਰਜ ਵਿੱਚ ਆਵੇ? ਤਨ ਨਾਹ ਬਾਝੋਂ ਰਹਿ ਨਾ ਸਕੈ, ਬਿਖਮ ਰਹਿਣ ਘਣੇਰੀਆ। ਹੁਣ ਦੇਖੋ ਇੱਥੇ ਹਰ ਜਗ੍ਹਾ ਧਨ ਸ਼ਬਦ ਇਸਤਰੀ ਲਈ ਔਰ ਧਨ ਦਾ ਨੰਨਾ ਮੁਕਤਾ, ਇਹੀ ਧਨ ਨੰਨੇ ਨੂੰ ਔਂਕੜ ਲੱਗ ਜਾਏ ਧਨ ਦੌਲਤ ਵਾਸਤੇ, ਇਸੇ ਧਨ ਦੇ ਧੱਦੇ ਨੂੰ ਟਿੱਪੀ ਵੀ ਲੱਗ ਜਾਏ ਤਾਂ ਧਨਤਾ ਯੋਗ ਹੈ। ਇਹ ਅੰਤਰ ਜਿਹੜਾ ਹੈ ਇਹ ਸਾਨੂੰ ਲਗਾਂ ਮਾਤਰਾ ਦੀ ਸਮਝ ਨਾਲ ਪਤਾ ਲੱਗਣਾ। ਧਨ ਨਾਹ ਬਾਜੋ ਰਹਿ ਨਾ ਸਕੈ, ਬਿਖਮ ਰਹਿਣ ਘਣੇਰੀਆ। ਇਹ ਜ਼ਿੰਦਗੀ ਰੂਪੀ ਰਾਤ ਬੜੀ ਔਖੀ ਕੱਟਣੀ, ਬਹੁਤ ਜ਼ਿਆਦਾ ਦੁਖਦਾਈ ਹੈ, ਕਿਉਂਕਿ ਇਹ ਜੀਵ ਇਸਤਰੀ ਪਰਮਾਤਮਾ ਪਤੀ ਤੋਂ ਬਿਨਾਂ ਰਹਿ ਨਹੀਂ ਸਕਦੀ। ਨਾ ਨੀਂਦ ਆਵੈ ਪ੍ਰੇਮ ਭਾਵ ਹੈ, ਸੁਣ ਬੇਨੰਤੀ ਮੇਰੀਆ। ਹੁਣ ਪਰਮਾਤਮਾ ਪਤੀ ਤੋਂ ਵਿਛੜੀ ਹੋਈ ਜੀਵ ਇਸਤਰੀ ਅਰਦਾਸਾਂ ਕਰਦੀ, ਹੇ ਪ੍ਰਭੂ ਪਤੀ ਨਾ ਨੀਂਦ ਆਵੈ, ਮੇਰੀਆਂ ਅੱਖਾਂ ਵਿੱਚ ਨੀਂਦਰ ਨਹੀਂ ਹੈ, ਪ੍ਰੇਮ ਭਾਵ ਹੈ, ਮੈਨੂੰ ਤੇਰਾ ਪ੍ਰੇਮ ਚੰਗਾ ਲੱਗਦਾ, ਸੁਣ ਬੇਨੰਤੀ ਮੇਰੀਆ, ਹੇ ਪ੍ਰਭੂ ਪਤੀ ਜੀ ਮੇਰੀ ਬੇਨਤੀ ਸੁਣੀ ਕਰੋ। ਬਾਜੋਂ ਪਿਆਰੇ ਕੋਏ ਨਾ ਸਾਰੇ, ਏਕ ਲੜੀ ਕੁਰਲਾਏ। ਪਿਆਰੇ ਤੋਂ ਬਿਨਾਂ ਕੋਈ ਮੇਰੀ ਸਾਰ ਨਹੀਂ ਪੁੱਛਦਾ। ਸੱਚਮੁੱਚ ਜੇ ਪਤੀ ਵੱਲ ਹੋਵੇ ਸਭ ਵੱਲ ਹਨ, ਬਾਣੀ 'ਚ ਲਿਖਿਆ ਪਾਤਸ਼ਾਹ ਨੇ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ। ਜੇ ਇੱਕ ਪਤੀ ਪ੍ਰਸੰਨ ਹੈ ਤਾਂ ਇਸਤਰੀ ਦੀ ਬੱਲੇ ਬੱਲੇ, ਪਰ ਜੇ ਇਸਤਰੀ ਦੀ ਪਤੀ ਨਾਲ ਬਣ ਨਹੀਂ ਆਈ ਫਿਰ ਉਹਦੀ ਕੀ ਹਾਲਤ? ਬਾਜੋਂ ਪਿਆਰੇ ਕੋਏ ਨਾ ਸਾਰੇ, ਉਹਦੀ ਕੋਈ ਸਾਰ ਵੀ ਨਹੀਂ ਪੁੱਛਦਾ। ਏਕ ਲੜੀ ਕੁਰਲਾਏ, ਇਕੱਲੀ ਹੀ ਇਸ ਜੰਗਲ ਰੂਪੀ ਸੰਸਾਰ ਵਿੱਚ ਕੁਰਲਾਉਂਦੀ। ਫਿਰ ਪਾਤਸ਼ਾਹ ਨੇ ਨਾਨਕ ਸਾਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁੱਖ ਪਾਏ। ਨਾਨਕ ਜੀ ਫਰਮਾਉਂਦੇ ਨੇ ਇਸ ਜੀਵ ਇਸਤਰੀ ਨੂੰ ਕੋਈ ਪ੍ਰਭੂ ਪਤੀ ਨਾਲ ਮਿਲਾ ਦੇਵੇ ਫਿਰ ਇਹ ਮਿਲ ਜਾਂਦੀ ਹੈ, ਫਿਰ ਇਹਦਾ ਵਿਛੋੜਾ ਦੂਰ ਹੋ ਜਾਂਦਾ ਹੈ, ਨਹੀਂ ਤਾਂ ਬਿਨ ਪ੍ਰੀਤਮ ਦੁੱਖ ਪਾਏ। ਬਿਨਾਂ ਪ੍ਰੀਤਮ ਤੋਂ ਵਿਛੜ ਕੇ ਦੁੱਖ ਹੀ ਦੁੱਖ ਸਹਿੰਦੀ। ਇਹ ਪਹਿਲਾ ਪਦ ਹੈ। ਦੂਜੇ ਪਦ ਵਿੱਚ ਪਾਤਸ਼ਾਹ ਫਰਮਾਉਂਦੇ ਨੇ, ਫਿਰ ਛੋਡਿਆੜੀ ਜੀਓ ਕਮਣ ਮਿਲਾਵੈ। ਹੁਣ ਇੱਥੇ ਪਿਰ ਦੇ ਰਾਰੇ ਨੂੰ ਸਿਹਾਰੀ ਹੈ। ਜਿਸ ਜੀਵ ਇਸਤਰੀ ਨੂੰ ਪਰਮਾਤਮਾ ਪਤੀ ਨੇ ਛੱਡ ਦਿੱਤਾ, ਭੁਲਾ ਦਿੱਤਾ, ਵਿਛੋੜ ਦਿੱਤਾ, ਫਿਰ ਛੋਡਿਆੜੀ ਜੀਓ, ਇਹਦਾ ਉਚਾਰਨ ਵੀ ਬੜੇ ਧਿਆਨ ਨਾਲ ਕਰਨਾ, ਛੋਡਿਆੜੀ, ਜਿਸ ਨੂੰ ਪਿਆਰੇ ਪਤੀ ਨੇ ਛੱਡ ਦਿੱਤਾ, ਕਮਣ ਮਿਲਾਵੈ, ਉਹਨੂੰ ਹੁਣ ਪਤੀ ਨਾਲ ਕੌਣ ਮਿਲਾਵੇ? ਰਸ ਪ੍ਰੇਮ ਮਿਲੀ ਜੀਓ ਸ਼ਬਦ ਸੁਹਾਵੈ। ਆਖਿਆ ਜੇ ਗੁਰੂ ਦੇ ਸ਼ਬਦ ਨਾਲ ਜੁੜ ਜਾਏ, ਸ਼ਬਦ ਦੇ ਦੱਦੇ ਨੂੰ ਸਿਹਾਰੀਏ, ਸ਼ਬਦ ਦੁਆਰਾ ਰਸ ਪ੍ਰੇਮ ਮਿਲੀ, ਹੁਣ ਰਸ ਦੇ ਸੱਸੇ ਨੂੰ ਸਿਹਾਰੀਏ, ਪ੍ਰੇਮ ਦੇ ਮੰਮੇ ਨੂੰ ਸਿਹਾਰੀਏ, ਜਿਹੜੀ ਗੁਰੂ ਦੇ ਸ਼ਬਦ ਦੁਆਰਾ ਆਪਣੇ ਹਿਰਦੇ ਵਿੱਚ ਪ੍ਰਭੂ ਲਈ ਪਤੀ ਲਈ ਪ੍ਰੇਮ ਪੈਦਾ ਕਰ ਲਵੇ, ਉਹ ਫਿਰ ਪਤੀ ਨੂੰ ਮਿਲ ਸਕਦੀ।
ਪਰ ਸ਼ਬਦ ਸੁਹਾਵੈ, ਸ਼ਬਦ ਦੁਆਰਾ, ਸ਼ਬਦ ਦੀ ਕਮਾਈ ਕਰਕੇ ਉਹਦਾ ਇਹ ਉਦਾਸੀਨਤਾ, ਨਿੰਮੋ ਚੂਣ ਪੁਣਾ ਦੂਰ ਹੋ ਸਕਦਾ। ਸ਼ਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇ ਉਜਾਰੇ। ਅਤੇ ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਦੁਆਰਾ ਆਪਣੇ ਅੰਦਰ ਨੂੰ ਸੋਹਣਾ ਬਣਾ ਲੈਂਦੀ ਹੈ, ਆਪਣੇ ਅੰਦਰ ਦੈਵੀ ਗੁਣ ਪੈਦਾ ਕਰ ਲੈਂਦੀ ਹੈ, ਉਸ ਨੂੰ ਆਪਣੇ ਪਤੀ ਦਾ ਪਿਆਰ ਪ੍ਰਾਪਤ ਹੁੰਦਾ। ਸ਼ਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇਹ ਉਜਾਰੈ। ਇਸ ਦੇਹੀ ਦੇ ਅੰਦਰ ਗੁਰੂ ਦੇ ਸ਼ਬਦ ਦੁਆਰਾ ਗਿਆਨ ਦੇ ਦੀਪਕ ਨੂੰ ਜਗਾ ਲੈਂਦੀ। ਸੁਣ ਸਖੀ ਸਹੇਲੀ, ਸਾਚ ਸੁਹੇਲੀ, ਸਾਚੇ ਕੇ ਗੁਣ ਸਾਰੈ। ਸੁਣ, ਸੁਣਨਾ ਕਰ ਸਖੀ ਸਹੇਲੀ। ਦੇਖੋ ਇੱਥੇ ਸ਼ਬਦ ਸਹੇਲੀ ਹੈ। ਹੇ ਮੇਰੀ ਸਖੀ, ਹੇ ਸਹੇਲੀ, ਸੁਣਨਾ ਕਰ। ਜੇ ਇਹ ਵਿਛੋੜੇ ਤੋਂ ਪੀੜਿਤ ਜੀਵ ਇਸਤਰੀ ਸੁਖੀ ਹੋ ਸਕਦੀ ਹੈ, ਉਹਦਾ ਇੱਕੋ ਇੱਕ ਤਰੀਕਾ, ਗੁਰੂ ਦੇ ਸ਼ਬਦ ਨਾਲ ਜੁੜ ਕੇ, ਸ਼ਬਦ ਦੀ ਵਿਚਾਰ ਕਰਕੇ ਆਪਣੇ ਹਿਰਦੇ ਵਿੱਚ ਗਿਆਨ ਰੂਪੀ ਦੀਵਾ ਜਗਾ ਲੈਣ। ਸੁਣ ਸਖੀ ਸਹੇਲੀ, ਸਾਚ ਸੁਹੇਲੀ। ਹੁਣ ਪਹਿਲੇ ਸਹੇਲੀ ਦਾ ਸੱਸਾ ਮੁਕਤਾ ਹੈ ਔਰ ਇੱਥੇ ਦੂਸਰਾ ਸੁਹੇਲੀ ਹੈ, ਸੱਸੇ ਨੂੰ ਔਂਕੜ ਹੈ, ਉਚਾਰਨ ਲਗਭਗ ਨੇੜੇ ਰਹੇ ਤੇ ਪਰ ਅਰਥ ਬਦਲ ਜਾਣ। ਸੁਣ ਸਖੀ ਸਹੇਲੀ, ਹੇ ਮੇਰੀ ਸਤਸੰਗਣ ਸਖੀ ਸਹੇਲੀ। ਇਹ ਜੀਵ ਇਸਤਰੀ ਵਿਛੋੜੇ ਦੇ ਦੁੱਖ ਨਾਲ ਪੀੜਿਤ, ਸਾਚ ਸੁਹੇਲੀ, ਸੱਚੇ ਨਾਲ ਜੁੜ ਕੇ ਸੁਹੇਲੀ ਸੁਖੀ ਹੋ ਸਕਦੀ। ਅਤੇ ਜੁੜਨ ਦਾ ਤਰੀਕਾ ਕੀ ਹੈ? ਸਾਚੇ ਕੇ ਗੁਣ ਸਾਰੇ, ਉਸ ਸੱਚੇ ਪਰਮਾਤਮਾ ਪਤੀ ਦੇ ਗੁਣਾਂ ਨੂੰ ਯਾਦ ਕਰਨਾ ਕਰ। ਸਾਰੇ ਦਾ ਮਤਲਬ ਸਾਰਨਾ, ਸੰਭਾਲਣਾ, ਚੇਤੇ ਕਰ। ਸਤਿਗੁਰ ਮੇਲੀ ਤਾਂ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਸਤਿਗੁਰ ਦੇ ਰਾਰੇ ਨੂੰ ਸਿਹਾਰੀ, ਜਦੋਂ ਸਤਿਗੁਰੂ ਨੇ ਕਿਰਪਾ ਕਰਕੇ ਮਾਰਗ ਦਰਸ਼ਨ ਦੱਸਿਆ, ਰਸਤਾ ਸਮਝਾਇਆ ਕਿ ਇਹ ਤਰੀਕਾ ਹੈ ਪਰਮਾਤਮਾ ਪਤੀ ਨੂੰ ਮਿਲਣ ਦਾ। ਬਾਣੀ ਵਿੱਚ ਅਸੀਂ ਬਹੁਤ ਜਗ੍ਹਾ ਪੜ੍ਹਦੇ ਹਾਂ ਪਰ ਕਿਉਂਕਿ ਵਿਚਾਰ ਕੇ ਨਹੀਂ ਪੜ੍ਹਦੇ। ਜੈਸਾ ਸਤਿਗੁਰ ਸੁਣੀ ਦਾ ਤੈਸੋ ਹੀ ਮੈਂ ਡੀਠ, ਵਿਛੁਣਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਹਰ ਨਾਮ ਮੰਤਰ ਦ੍ਰਿੜਾਇੰਦਾ, ਕੱਟੇ ਹੋ ਮੈਂ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਸਤਿਗੁਰ ਮੇਲੀ ਤਾਂ ਪਿਰ ਰਾਵੀ। ਜਦੋਂ ਗੁਰੂ ਨੇ ਮਾਰਗ ਦਰਸ਼ਨ ਕੀਤਾ, ਗੁਰੂ ਨੇ ਉਹ ਗੁਣ ਦੱਸੇ ਕਿ ਇਹ ਹੈ ਤਰੀਕਾ ਪਰਮਾਤਮਾ ਪਤੀ ਨੂੰ ਮਿਲਣ ਦਾ, ਫਿਰ ਇਹ ਜੀਵ ਇਸਤਰੀ ਤਾਂ ਪਿਰ ਰਾਵੀ, ਪਿਰ ਨੇ ਇਸ ਨੂੰ ਰਾਵਿਆ, ਭਾਵ ਆਪਣੇ ਨਾਲ ਮੇਲ ਲਿਆ। ਅਤੇ ਬਿਗਸੀ ਅੰਮ੍ਰਿਤ ਬਾਣੀ, ਪਰਮਾਤਮਾ ਦੀ ਸਿਫਸਲਾ ਦੀ ਜੋ ਬਾਣੀ ਅੰਮ੍ਰਿਤ ਰੂਪ ਹੈ, ਉਹਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ, ਕਮਾ ਕੇ ਇਹਦੇ ਅੰਦਰ ਖੇੜਾ ਆ ਗਿਆ। ਨਾਨਕ ਸਾਧਨ ਤਾਂ ਪਿਰ ਰਾਵੈ, ਜਾਂ ਤਿਸ ਕੈ ਮਨ ਬਾਣੀ। ਹੁਣ ਇੱਥੇ ਪਿਰ ਦੇ ਰਾਰੇ ਨੂੰ ਔਂਕੜ ਹੈ। ਨਾਨਕ ਜੀ ਫਰਮਾਉਂਦੇ ਨੇ, ਸਾਧਨ ਉਸ ਜੀਵ ਇਸਤਰੀ ਨੂੰ ਪ੍ਰਭੂ ਰਾਮ ਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ। ਕਦੋਂ? ਜਾਂ ਤਿਸ ਕਹਿ ਮਨ ਬਾਣੀ, ਜਦੋਂ ਉਹਦੇ ਮਨ ਨੂੰ ਚੰਗੀ ਲੱਗੇ। ਹੁਣ ਚੰਗੀ ਲੱਗਣ ਲਈ ਕੀ ਕਰਨਾ ਚਾਹੀਦਾ? ਹੁਕਮ ਪਛਾਣੇ ਖਸਮ ਕਾ, ਪਹੁ ਚੰਦਨ ਲਾਵੇ, ਗੁਣ ਕਾਮਣ ਕਾਮਣ ਕਰੇ, ਤੋ ਪਿਆਰੇ ਕੋ ਪਾਵੇ। ਸਤਿਗੁਰੂ ਕਿਵੇਂ ਦੱਸਦੇ ਨੇ? ਪੈ ਕੀਆਂ ਦੇ ਸਲਾਈਆਂ ਨੈਣੀ, ਭਾਵ ਕਾ ਕਰ ਸਿੰਗਾਰੋ, ਤਾਂ ਸੋ ਹਾਗਣ ਜਾਣੀਏ ਲਾਗੀ, ਜਾਂ ਸ਼ੈ ਧਰੇ ਪਿਆਰੋ। ਹੁਣ ਤੀਜੇ ਪਦ ਵਿੱਚ ਮਹਾਰਾਜ ਕਹਿੰਦੇ ਨੇ, ਗੱਲ ਕਿੱਥੋਂ ਵਿਗੜੀ ਹੈ?
ਮਾਇਆ ਮੋਹਣੀ ਨੀ ਘਰੀਆ ਜੀਓ, ਕੂੜ ਮੁੱਠੀ ਕੂੜਿਆਰੇ। ਜਿਸ ਜੀਵ ਇਸਤਰੀ ਨੂੰ ਇਸ ਮਾਇਆ ਮੋਹਣੀ ਨੇ ਮੋਹ ਲਿਆ, ਭਾਵ ਜਿਹੜੀ ਦੁਨਿਆਵੀ ਪਦਾਰਥਾਂ ਵਿੱਚ ਫਸ ਗਈ, ਜਿਸ ਨੇ ਉਸ ਪਰਮਾਤਮਾ ਦੇ ਦਿੱਤੇ ਹੋਏ ਪਦਾਰਥਾਂ ਨੂੰ ਆਪਣਾ ਸਭ ਕੁਝ ਸਮਝ ਲਿਆ, ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ, ਹਉ ਇੰਨੀ ਟੋਲੀ ਭੁੱਲੀ ਅਸ ਤਿਸ ਕੰਤ ਨ ਬੈਠੀ ਪਾਸ ਜੀਓ। ਜ਼ਰਾ ਆਪਣੇ ਅੰਦਰ ਆਪਣੇ ਇਰਦ ਗਿਰਦ ਝਾਤ ਮਾਰ ਕੇ ਦੇਖੀ ਸਾਡੀ ਹਾਲਤ ਕੀ ਹੈ। ਦਾਤ ਪਿਆਰੀ ਵਿਸਰਿਆ ਦਾ ਤਾਰਾ, ਜਾਣੇ ਨਾ ਹੀ ਮਰਨ ਵਿਚਾਰਾ। ਉਹਦੀਆਂ ਦਾਤਾਂ ਤਾਂ ਬਹੁਤ ਚੰਗੀਆਂ ਲੱਗਦੀਆਂ ਨੇ, ਉਹਦੇ ਦਿੱਤੇ ਹੋਏ ਘਰ ਮਹਿਲ ਮਾੜੀਆਂ ਪੁੱਤਰ ਧੀਆਂ ਬਹੁਤ ਚੰਗੇ ਲੱਗਦੇ, ਪਰ ਦੇਣ ਵਾਲਾ ਭੁੱਲ ਗਿਆ। ਤੋ ਮਾਇਆ ਮੋਹਣੀ ਨੀ ਘਰੀਆ ਜੀਓ, ਇਉਂ ਇਹ ਘਰੋਂ ਬੇਘਰ ਹੋ ਗਈ। ਅਤੇ ਕੂੜ ਮੁੱਠੀ ਕੂੜਿਆਰੇ, ਕੂੜੇ ਪਦਾਰਥਾਂ ਨੇ ਇਹਨੂੰ ਠੱਗ ਲਿਆ ਅਤੇ ਇਹ ਕੂੜਿਆਰ ਬਣ ਗਈ, ਭਾਵ ਹਰ ਵੇਲੇ ਝੂਠੇ ਪਦਾਰਥਾਂ ਵਿੱਚ ਹੀ ਲੱਗੀ। ਕਿਉਂ ਖੁੱਲ੍ਹੇ ਗਲ ਜੇ ਵੜੀਆ ਜੀਓ, ਕਿਉਂ ਦਾ ਇੱਥੇ ਅਰਥ ਹੈ ਕਿਵੇਂ, ਇਹਦੇ ਗਲ ਵਿੱਚ ਪਈ ਹੋਈ ਮੋਹ ਦੀ ਰੱਸੀ ਕਿਵੇਂ ਦੂਰ ਹੋਵੇ। ਜੇਵੜੀ ਮੈਨਾਂ ਰੱਸੀ, ਬਿਨ ਗੁਰ ਅਤ ਪਿਆਰੇ, ਬਿਨਾਂ ਪਿਆਰੇ ਗੁਰੂ ਦੀ ਸਿੱਖਿਆ ਤੋਂ, ਬਿਨਾਂ ਗੁਰੂ ਪਿਆਰੇ ਦੇ ਦੱਸੇ ਰਾਹ 'ਤੇ ਚੱਲੇ ਤੋਂ ਬਿਨ, ਇਹਦੇ ਗਲ ਵਿੱਚ ਪਈ ਮਾਇਆ ਮੋਹ ਦੀ ਰੱਸੀ ਨਹੀਂ ਖੁੱਲ ਸਕਦੀ। ਕਿਉਂ ਖੁੱਲ੍ਹੇ ਗਲ ਜੇ ਬੜੀ ਆ ਜੀਓ, ਬਿਨ ਗੁਰ ਅਤ ਪਿਆਰੇ, ਹਰਪ੍ਰੀਤ ਪਿਆਰੇ, ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੇ। ਆਖਿਆ ਜਿਹੜਾ ਗੁਰੂ ਦੇ ਸ਼ਬਦ ਦੀ ਜੀਵ ਇਸਤਰੀ ਵਿਚਾਰ ਕਰੇ, ਉਹਦੇ ਅੰਦਰ ਪਰਮਾਤਮਾ ਦੇ ਪਿਆਰੇ ਦੀ ਪਿਆਰ ਦੀ ਪ੍ਰੀਤ ਜਾਗ ਪਵੇ। ਹਰਪ੍ਰੀਤ ਪਿਆਰੇ, ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੇ। ਫਿਰ ਇਹ ਪਰਮਾਤਮਾ ਪਤੀ ਉਸਦਾ ਬਣ ਜਾਂਦਾ। ਪਰ ਯਾਦ ਰੱਖੋ, ਪੁੰਨ ਦਾਨ ਅਨੇਕ ਨਾਵਣ, ਕਿਉਂ ਅੰਤਰ ਮਲਦ ਹੋਵੇ। ਅਸੀਂ ਪਰਮਾਤਮਾ ਨਾਲ ਪਿਆਰ ਕਰਨ ਦੀ ਬਜਾਏ ਹੋਰ ਧਰਮ ਕਰਮਾਂ ਵਿੱਚ ਫਸ ਜਾਂਦੇ। ਪਰ ਮਹਾਰਾਜ ਕਹਿੰਦੇ ਨੇ, ਇਹ ਜਿਤਨੇ ਪੁੰਨ ਦਾਨ ਅਤੇ ਅਨੇਕ ਤੀਰਥਾਂ ਦੇ ਇਸ਼ਨਾਨ ਨੇ, ਇਹ ਸਭ ਦਿਖਾਵੇ ਮਾਤਰ ਨੇ। ਕਿਉਂ ਅੰਤਰ ਮਲਦ ਹੋਵੇ, ਇੱਥੇ ਫਿਰ ਉਹੀ ਕਿਉਂ ਦਾ ਮਤਲਬ, ਕਿਵੇਂ ਅੰਦਰ ਲੱਗੀ ਮੈਲ ਕਿਵੇਂ ਧੋਤੀ ਜਾ ਸਕਦੀ। ਦੇਖੋ, ਅਸੀਂ ਬਾਹਰਲੀ ਮੈਲ ਨੂੰ ਧੋਣ ਵਾਸਤੇ ਕਿਤਨੇ ਯਤਨ ਕਰਦੇ, ਪਰ ਅੰਦਰ ਜਿਹੜੀ ਮੈਲ ਲੱਗੀ ਉਹਦੇ ਵੱਲ ਕੋਈ ਧਿਆਨ ਨਹੀਂ। ਇਸੇ ਲਈ ਪਾਤਸ਼ਾਹ ਨੇ ਫਰਮਾਇਆ, ਭਰੀ ਹੈ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ ਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕਹਿ ਰੰਗ। ਪਰ ਅਸੀਂ ਕੀ ਕਰਦੇ ਹਾਂ, ਦਿਖਾਵੇ ਦੇ ਅਨੇਕਾਂ ਕਰਮ ਕਰੀ ਜਾਂਦੇ। ਪੁੰਨ ਦਾਨ ਅਨੇਕ ਨਾਵਣ, ਕਿਉਂ ਅੰਤਰ ਮਲਦ ਹੋਵੇ। ਨਾਮ ਬਿਨਾਂ ਗਤ ਕੋਏ ਨ ਪਾਵੇ, ਹੱਠ ਨਿਗ੍ਰਹਿ ਬੇਬਾਣ। ਭਾਈ, ਪਰਮੇਸ਼ੁਰ ਦੇ ਨਾਮ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੋ ਸਕਦੀ, ਕਲਿਆਣ ਨਹੀਂ ਹੋ ਸਕਦੀ, ਕਿਸੇ ਦੀ ਭਟਕਣਾ ਨਹੀਂ ਮੁੱਕ ਸਕਦੀ, ਕੋਈ ਸੁਖੀ ਨਹੀਂ ਹੋ ਸਕਦਾ। ਪਰ ਅਸੀਂ ਕੀ ਕਰਦੇ ਹਾਂ, ਹੱਠ ਨਿਗ੍ਰਹਿ ਬੇਬਾਣ। ਹੱਠ ਕਹਿੰਦੇ ਨੇ ਮਨ, ਹੱਠ ਜ਼ਬਰਦਸਤੀ, ਮਨ ਨਹੀਂ ਚਾਹੁੰਦਾ, ਸਰੀਰ ਨਹੀਂ ਮੰਨਦਾ, ਪਰ ਅਸੀਂ ਹੱਠ ਕਰਕੇ ਜੰਗਲਾਂ ਨੂੰ ਚਲੇ ਜਾਂਦੇ ਹਾਂ। ਬੇਬਾਣ ਹੈ, ਬੀਆਬਾਨ ਵਿੱਚ ਚਲੇ ਜਾਂਦੇ, ਘਰ ਤਿਆਗ ਕੇ ਜੰਗਲਾਂ ਵਿੱਚ ਚਲੇ ਜਾਂਦੇ। ਪਾਤਸ਼ਾਹ ਕਹਿੰਦੇ, ਇਹਨਾਂ ਤਰੀਕਿਆਂ ਨਾਲ ਕਦੇ ਵੀ ਪਰਮਾਤਮਾ ਪਤੀ ਦੀ ਪ੍ਰਸੰਨਤਾ ਨਹੀਂ ਹੋ ਸਕਦੀ। ਨਾਨਕ ਸੱਚ ਘਰ ਸ਼ਬਦ ਸੰਝਾਪੈ, ਦੁਬਦਾ ਮਹਿਲ ਕਹਿ ਜਾਣੇ। ਨਾਨਕ ਜੀ ਫਰਮਾਉਂਦੇ ਨੇ, ਸੱਚ ਘਰ ਸ਼ਬਦ ਸੰਝਾਪੈ, ਸ਼ਬਦ ਦੇ ਦੱਦੇ ਨੂੰ ਸਿਆਰੀ,
ਉਸ ਪਰਮਾਤਮਾ ਦੇ ਸੱਚੇ ਘਰ ਦੀ ਸਿਆਣ ਗੁਰੂ ਦੇ ਸ਼ਬਦ ਦੁਆਰਾ ਹੁੰਦੀ। ਇਸੇ ਲਈ ਰੋਜ਼ ਕਿਹਾ ਜਾਂਦਾ ਭਾਈ ਗੁਰੂ ਗ੍ਰੰਥ ਜੀ ਮਾਨੇ ਹੋ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਵੋਚੈ ਹੈ ਖੋਜ ਸ਼ਬਦ ਮੈਲੇ ਨਾਨਕ ਸੱਚ ਘਰ ਸ਼ਬਦ ਸੰਜਾਪੈ ਦੁਬਦਾ ਮਹਿਲ ਕੇ ਜਾਣੇ। ਪਰ ਜਿਹੜੇ ਦੋ ਚਿੱਤੀ ਵਿੱਚ ਪਏ ਰਹਿੰਦੇ ਨੇ ਪਰਮਾਤਮਾ ਦਾ ਪੱਲਾ ਛੱਡ ਕੇ ਉਹਦੇ ਦਿੱਤੇ ਪਦਾਰਥਾਂ ਵਿੱਚ ਫਸੇ ਰਹਿੰਦੇ ਨੇ ਉਹ ਕਦੇ ਵੀ ਪਰਮਾਤਮਾ ਦੇ ਮਹਿਲ ਟਿਕਾਣੇ ਤੱਕ ਨਹੀਂ ਪਹੁੰਚ ਸਕਦੇ। ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਸਮਝ ਆ ਜਾਂਦੀ ਉਹ ਫਿਰ ਕੀ ਕਰਦੇ ਨੇ ਉਹ ਬੇਨਤੀਆਂ ਕਰਦੇ ਨੇ ਤੇਰਾ ਨਾਮ ਸੱਚਾ ਜੀਓ ਸ਼ਬਦ ਸੱਚਾ ਵਿਚਾਰੋ ਹੇ ਵਾਹਿਗੁਰੂ ਤੇਰਾ ਨਾਮ ਸੱਚਾ ਹੈ ਔਰ ਤੇਰੇ ਸੰਬੰਧੀ ਸ਼ਬਦ ਦੀ ਵਿਚਾਰ ਕਰਨੀ ਸੱਚੀ ਕਿਉਂਕਿ ਜਿਉਂ ਜਿਉਂ ਸ਼ਬਦ ਦੀ ਵਿਚਾਰ ਕਰਦੇ ਹਾਂ ਤਿਉਂ ਤਿਉਂ ਸਾਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਅਤੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼ ਹਰ ਕਿਰਪਾ ਤੇ ਸੰਤ ਭੇਟਿਆ ਆਖਿਆ ਉਹਨਾਂ ਦੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ ਜਿਹੜੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਜਿਨ੍ਹਾਂ ਨੂੰ ਸ਼ਬਦ ਦੀ ਵਿਚਾਰ ਆ ਜਾਂਦੀ ਹੈ ਉਹ ਫਿਰ ਸੰਸਾਰ ਦੇ ਪਦਾਰਥਾਂ ਦਾ ਮੋਹ ਛੱਡ ਕੇ ਕੀ ਕਹਿੰਦੇ ਨੇ ਤੇਰਾ ਨਾਮ ਸੱਚਾ ਜੀਓ ਸ਼ਬਦ ਸੱਚਾ ਵਿਚਾਰੋ ਤੇਰਾ ਮਹਿਲ ਸੱਚਾ ਜੀਓ ਨਾਮ ਸੱਚਾ ਵਾਪਾਰੋ ਉਹ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦੇ ਹੇ ਵਾਹਿਗੁਰੂ ਹੁਣ ਸਾਨੂੰ ਸਮਝ ਆ ਗਈ ਇਸ ਸੰਸਾਰ ਵਿੱਚ ਸੱਚਾ ਤੇਰਾ ਨਾਮ ਹੈ ਔਰ ਸ਼ਬਦ ਦੀ ਵਿਚਾਰ ਸੱਚੀ ਹੈ ਤੇਰਾ ਮਹਿਲ ਟਿਕਾਣਾ ਸੱਚਾ ਹੈ ਅਤੇ ਤੇਰੇ ਨਾਮ ਦਾ ਵਪਾਰ ਵੀ ਸੱਚਾ ਨਾਮ ਕਾ ਵਪਾਰ ਮੀਠਾ ਭਗਤ ਲਾਹਾ ਅੰਨ ਦੇਣੋ ਇਹ ਜਿਹੜਾ ਪਰਮੇਸ਼ੁਰ ਦੇ ਨਾਮ ਦਾ ਵਪਾਰ ਹੈ ਇਹ ਮਿੱਠਾ ਲੱਗਣ ਲੱਗਦਾ ਔਰ ਭਗਤ ਲਾਹਾ ਅੰਨ ਦਿਨੋ ਪਰਮਾਤਮਾ ਦੀ ਭਗਤੀ ਕਰਦਿਆਂ ਅੰਨ ਦਿਨੋ ਹਰ ਰੋਜ਼ ਫਿਰ ਲਾਹਾ ਹੀ ਲਾਹਾ ਨਫਾ ਹੀ ਨਫਾ ਹੁੰਦਾ ਕਿਉਂਕਿ ਸੌਦਾ ਘਾਟੇ ਬੰਦਾ ਹੈ ਨਹੀਂ ਇੱਥੇ ਘਾਟੇ ਦਾ ਖਤਰਾ ਹੀ ਕੋਈ ਨਹੀਂ ਫਿਰ ਤਿਸ ਬਾਜ ਵੱਖਰ ਕੋਈ ਨਾ ਸੂਝੈ ਨਾਮ ਲੈਵੋ ਖਿਨ ਖਿਨੋ ਜਦੋਂ ਗੁਰੂ ਦੇ ਸ਼ਬਦ ਦੁਆਰਾ ਸਮਝ ਆ ਜਾਂਦੀ ਫਿਰ ਜੀਵ ਇਸਤਰੀ ਕਹਿੰਦੀ ਤਿਸ ਬਾਜ ਵੱਖਰ ਕੋਈ ਨਾ ਸੂਝੈ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੁਣ ਕੋਈ ਸੌਦਾ ਚੰਗਾ ਹੀ ਨਹੀਂ ਲੱਗਦਾ ਤਾਂ ਤੇ ਹੈ ਭਾਈ ਨਾਮ ਲੈਵੋ ਖਿਨ ਖਿਨੋ ਹਰ ਵੇਲੇ ਸਵਾਸ ਸਵਾਸ ਨਾਲ ਉਹਦਾ ਨਾਮ ਜਪਣਾ ਕਰੋ ਸਾਧ ਸਾਧ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਆਸ ਅਨਿਤ ਤਿਆ ਗੋਤਰੰਗ ਸੰਤ ਜਨਾ ਕੀ ਧੂਰ ਮਨ ਮੰਗ ਫਿਰ ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਪਰਖ ਲੇਖਾ ਨਜ਼ਰ ਸਾਚੀ ਕਰਮ ਪੂਰੈ ਪਾਇਆ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਹੋ ਜਾਂਦੀ ਹੈ ਉਹਨਾਂ ਨੂੰ ਫਿਰ ਪਰਖ ਹੋ ਜਾਂਦੀ ਪਰਖ ਦਾ ਮਤਲਬ ਹੈ ਪਛਾਣ ਹੋ ਜਾਂਦੀ ਸਮਝ ਆ ਜਾਂਦੀ ਕਿ ਇਹ ਹੈ ਸੱਚਾ ਸੌਦਾ ਇਹ ਹੈ ਸੱਚਾ ਵਪਾਰ ਪਰਖ ਲੇਖਾ ਨਜ਼ਰ ਸਾਚੀ ਕਰਮ ਪੂਰੈ ਪਾਇਆ ਨਾਨਕ ਨਾਮ ਮਹਾਰਸ ਮੀਠਾ ਗੁਰਪੂਰੈ ਸੱਚ ਪਾਇਆ ਨਾਨਕ ਜੀ ਫਰਮਾਉਂਦੇ ਨੇ ਉਹਨਾਂ ਜੀਵ ਇਸਤਰੀਆਂ ਨੇ ਪਰਮਾਤਮਾ ਦਾ ਨਾਮ ਜੋ ਮਹਾਰਸ ਮਿੱਠਾ ਹੈ ਗੁਰਪੂਰੈ ਗੁਰਪੂਰੇ ਦੁਆਰਾ ਸੱਚ ਪਾਇਆ ਉਹਨਾਂ ਨੇ ਉਹ ਸੱਚ ਦੀ ਪ੍ਰਾਪਤੀ ਕਰ ਲਈ ਉਹਨਾਂ ਦਾ ਵਿਛੋੜਾ ਉਹਨਾਂ ਦੀ ਇਹ ਪੀੜ ਮੁੱਕ ਗਈ ਔਰ ਉਹ ਪਰਮਾਤਮਾ ਨਾਲ ਇਉਂ ਇਕਮਿਕ ਹੋ ਗਈਆਂ ਜਿਉਂ ਜਲ ਮੈਂ ਜਲ ਆਏ ਖਟਾਨਾ ਤਿਉਂ ਜੋਤੀ ਸਿੰਘ ਜੋ ਸਮਾਨਾ ਮਿਟ ਗਏ ਗਮਨ ਪਾਏ ਬਿਸਰਾਮ ਨਾਨਕ ਪ੍ਰਭ ਕਹਿ ਸਦ ਕੁਰਬਾਨ ਆਓ ਗੁਰੂ ਸ਼ਬਦ ਦੀ ਵਿਚਾਰ ਵੱਲ ਜੁੜੀਏ ਅਤੇ ਸ਼ਬਦ ਵਿਚਾਰ ਕਰਕੇ ਉਸ ਪਰਮਾਤਮਾ ਨਾਲ ਇਕਮਿਕ ਹੋ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।